ਸਿੱਖ ਚੈਨਲ ਦੇਖ ਰਿਹਾ ਸਾਰਿਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚਿਆ ਬਾਪੂ ਸੂਰ ਸਿੰਘ ਖਾਲਸਾ ਜੀ ਦੇ ਘਰ ਦੇ ਵਿੱਚ, ਪਿੰਡ ਹਸਨਪੁਰ ਵਿੱਚ, ਜਿੱਥੇ ਕਿ 17 ਤਰੀਕ ਨੂੰ ਭਾਈ ਰਵਿੰਦਰਜੀਤ ਸਿੰਘ ਜੀ ਦੇ ਜੋ ਜੀਜਾ ਜੀ ਸਨ, ਉਹਨਾਂ ਦਾ ਕਤਲ ਕਰਤਾ ਗਿਆ ਸ਼ਿਕਾਗੋ ਦੇ ਵਿੱਚ, ਅਮੈਰੀਕਾ ਦੇ ਵਿੱਚ। ਇਸ ਵਕਤ ਮੇਰੇ ਹਨ ਭਾਈ ਰਵਿੰਦਰ ਸਿੰਘ ਜੀ ਗੋਗੀ। ਸਭ ਤੋਂ ਪਹਿਲਾਂ ਉਹਨਾਂ ਫਤਿਹ ਬੁਲਾਊਂਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੋ ਭਾਈ ਸਤਿੰਦਰ ਸਿੰਘ ਜੀ ਭੋਲਾ ਜੀ ਦਾ 17 ਤਰੀਕ ਨੂੰ ਸ਼ਿਕਾਗੋ ਵਿੱਚ ਅਮੈਰੀਕਾ ਵਿੱਚ ਕਤਲ ਹੋਇਆ, ਉਸਦੇ ਇੱਕ ਬਹੁਤ ਮਦਭਾਗੀ ਘਟਨਾ ਹੋਈ। ਇਸ ਵਕਤ ਜਿਹੜਾ ਪੂਰਾ ਸੰਸਾਰ ਆ ਉਹ ਤੁਹਾਡੇ ਨਾਲ ਜਿਹੜਾ ਹੈ ਅਫਸੋਸ ਜ਼ਾਹਰ ਕਰ ਰਿਹਾ ਹੈ। ਭਾਈ ਸਾਹਿਬ, ਤੁਸੀਂ ਇਸ ਜੋ ਮਦਭਾਗੀ ਘਟਨਾ ਹੋਈ ਉਸਦੇ ਬਾਰੇ ਕੀ ਕਹਿਣਾ ਚਾਹੁੰਦੇ? ਸਿੱਖ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ 17 ਤਰੀਕ ਮੇਰੇ ਸਤਿਕਾਰਯੋਗ ਮੇਰੇ ਤੋਂ ਛੋਟੇ ਸੀ ਭਣੋਈਆ ਮੇਰੇ ਬੀਬੀ ਸਰਵਰਿੰਦਰ ਕੌਰ ਭੈਣ ਮੇਰੀ, ਉਹਨਾਂ ਦੇ ਪਤੀ ਸੀਗੇ ਉਹ। 17 ਤਰੀਕ ਨੂੰ ਸਵੇਰੇ 16 ਤਰੀਕ ਦੀ ਰਾਤ ਲੰਘਣ ਤੋਂ ਬਾਅਦ ਉਹਨਾਂ ਦਾ ਪਿਓਰੀਆ ਸ਼ਿਕਾਗੋ ਦੇ ਲਾਗੇ ਹੈਗਾ ਇਲਨੋਇਸ 'ਚ, ਉੱਥੇ ਉਹਨਾਂ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ। ਬਹੁਤ ਵੱਡਾ ਪਰਿਵਾਰ ਦੇ ਉੱਤੇ ਇਹ ਦੁੱਖ ਦਾ ਸਮਾਂ ਅਤੇ ਬਹੁਤ ਭਿਆਨਕ ਸਮੇਂ ਵਿੱਚੋਂ ਗੁਜ਼ਰ ਰਹੇ ਹਾਂ ਅਸੀਂ। ਅਤੇ ਜਿਹੜਾ ਇਹ ਕਤਲ ਕੀਤਾ ਗਿਆ, ਇਹਦਾ ਜਿਹੜਾ ਪਿਛੋਕੜ ਹੈਗਾ, ਬਾਪੂ ਜੀ ਨੇ ਕੱਲ੍ਹ ਬਿਆਨ ਦਿੱਤਾ ਸੀਗਾ, ਮੈਨੂੰ ਤਾਂ ਕੋਈ ਇੰਨਾ ਬਹੁਤ ਜ਼ਿਆਦਾ ਇਹਦੇ ਬਾਰੇ ਦਿਮਾਗ ਸੁੰਨ ਸੀ, ਕੁਛ ਨਹੀਂ ਸੋਚ ਬਣੀ। ਅਤੇ ਬਾਪੂ ਜੀ ਇੰਨੀ ਹੋਏ ਸੀਗਾ ਵੀ ਕੱਲ੍ਹ ਉਹਨਾਂ ਨੇ ਇੱਕ ABP ਵਾਲਿਆਂ ਨੂੰ ਕੋਈ ਇੰਟਰਵਿਊ ਦਿੱਤੀ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਜਿਹੜਾ ਇਹ ਕਤਲ ਹੋਇਆ, ਜਿਹੜੀ 22 ਜੂਨ ਨੂੰ ਉਹਨਾਂ ਨੂੰ ਚਿੱਠੀ ਮਿਲੀ ਸੀ ਇੱਕ ਸਰਕਾਰੀ ALC ਦੀ ਚੰਡੀਗੜ੍ਹ PGI ਦੇ ਵਿੱਚ, ਜਿਹਦੇ ਵਿੱਚ ਉਹਨਾਂ ਨੇ ਖਾਸ ਤੌਰ 'ਤੇ ਧਮਕੀਆਂ ਹੀ ਦਿੱਤੀਆਂ ਸੀਗੀਆਂ ਵੀ ਤੁਸੀਂ ਮੋਰਚਾ ਛੱਡ ਦਿਓ, ਨਹੀਂ ਤੁਹਾਡੇ ਪਰਿਵਾਰ ਦਾ ਅਤੇ ਸੰਘਰਸ਼ ਕਮੇਟੀ ਦਾ ਜਾਂ ਬਾਪੂ ਜੀ ਦਾ ਵੀ ਇਹਦੇ ਨਤੀਜੇ ਭੁਗਤਣੇ ਪੈਣਗੇ ਤੁਹਾਨੂੰ। ਸੋ ਉਹ ਬਾਪੂ ਜੀ ਨੇ 15 ਤਰੀਕ ਰਿਲੀਜ਼ ਕਰਨੀ ਸੀ ਚਿੱਠੀ, ਪਰ ਕਿਉਂਕਿ ਇੱਥੇ ਕਿਸੇ ਨੂੰ ਆਉਣ ਨਹੀਂ ਸੀ ਦਿੱਤਾ ਜਾਂਦਾ, ਨਾ ਪ੍ਰੈਸ ਨੂੰ ਨਾ ਕਿਸੇ ਨੂੰ ਹੋਰ, ਫਿਰ ਉਹ ਸੰਘਰਸ਼ ਕਮੇਟੀ ਨੇ 17 ਤਰੀਕ ਕਰ ਲਈ ਸੀ ਅਤੇ 10 ਤਰੀਕ ਦੀ ਉਹ ਚਿੱਠੀ ਲਿਖੀ ਹੋਈ ਹੈਗੀ, ਜਿਹੜੀ ਉਹਦੇ ਮੁਤਾਬਕ, ਚਿੱਠੀ ਦੇ ਮੁਤਾਬਕ ਅਤੇ ਸੁਨੇਹੇ ਦੇ ਮੁਤਾਬਕ ਬਾਪੂ ਜੀ ਦਾ ਇਹੀ ਮੰਨਣਾ ਵੀ ਇਸ ਕਤਲ ਨੂੰ ਸੰਘਰਸ਼ ਨਾਲ ਦੇ ਦੀ ਇੱਕ ਕੜੀ ਆ ਇਹ, ਅਤੇ ਜਿਹੜੀਆਂ ਏਜੰਸੀਆਂ ਨੇ ਇੰਨਾ ਕੁਛ ਬਾਪੂ ਜੀ ਨੂੰ ਕਿਹਾ ਸੀਗਾ, ਉਹ ਜੋ ਕਿਹਾ ਸੀ ਉਹ ਸੱਚ ਹੋ ਗਿਆ। ਭਾਈ ਸਤਿੰਦਰ ਸਿੰਘ ਜੀ ਇੱਕ ਗੁਰਸਿੱਖ ਇਨਸਾਨ ਸੀ ਜਿਹੜੇ ਗੁਰੂ ਨੂੰ ਪਿਆਰ ਕਰਨ ਵਾਲੇ ਸੀ, ਅਤੇ ਬਾਪੂ ਜੀ ਨੂੰ ਚੰਡੀਗੜ੍ਹ ਵਿੱਚ PGI ਵਿੱਚ ਇੱਕ ਦਿਨ ਧਮਕੀ ਦਿੱਤੀ ਗਈ, ਅਤੇ ਚਾਹੇ ਤੁਸੀਂ ਆਪਣਾ ਜਿਹੜਾ ਸੰਘਰਸ਼ ਜਿਹੜਾ ਉਹ ਖਤਮ ਕਰ ਦਿਓ, ਨਹੀਂ ਤਾਂ ਇਸ ਦੇ ਜਿਹੜੇ ਨਤੀਜੇ ਹੈ ਉਹ ਤੁਹਾਡੇ ਪਰਿਵਾਰਕ ਦੇ ਵਿੱਚ ਕੋਈ ਨਾ ਅਸੀਂ ਨੁਕਸਾਨ ਕਰ ਸਕਦੇ ਹਾਂ। ਉਸੇ ਦੇ ਜਿਹੜੇ ਤਹਿਤ ਆ, ਇਸੇ ਮੰਨਿਆ ਜਾਂਦਾ ਕਿ ਇਹ ਜਿਹੜਾ ਧਮਕੀ ਦਿੱਤੀ ਗਈ ਉਸੇ ਤਹਿਤ ਇਹ ਜੋ ਇਹ ਮਦਭਾਗੀ ਘਟਨਾ ਵਾਪਰੀ। ਅਤੇ ਭਾਈ ਸਾਹਿਬ, ਜਿੱਦਾਂ ਭਾਈ ਸਤਿੰਦਰ ਸਿੰਘ ਜੀ ਭੋਲਾ ਜੀ, ਉਹਨਾਂ ਨੂੰ ਇੱਕ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਕਿਉਂਕਿ ਇਹ ਆਪਾਂ ਇਹਨਾਂ ਨੂੰ ਸ਼ਹੀਦ ਕਿਹਾ ਜਾਵਾਂ ਕਿਉਂਕਿ ਇਹ ਜੋ ਸੰਘਰਸ਼ ਚੱਲਿਆ ਸੀ ਉਸਦੇ ਹੀ ਇਹਨੂੰ ਨਾਲ ਜੁੜਿਆ ਜਾ ਸਕਦਾ, ਜੁੜਿਆ ਜਾਣਾ ਚਾਹੀਦਾ। ਅਤੇ ਤੁਸੀਂ ਹੁਣ ਭਾਈ ਸਾਹਿਬ ਦੇ ਬਾਰੇ ਦੱਸੋ ਕਿ ਉਹਨਾਂ ਦਾ ਸ਼ਿਕਾਗੋ ਵਿੱਚ ਇਹ ਜਿਹੜਾ ਸੀਗਾ ਅੰਤਿਮ ਸੰਸਕਾਰ ਕਦੋਂ ਕਰਨਾ? 22 ਤਰੀਕ ਉਹਨਾਂ ਦਾ ਸ਼ਿਕਾਗੋ ਦੇ ਵੈਸਟ ਸਾਈਡ ਹੈਗਾ ਬੈਟਨਡੋਰਫ ਕਹਿੰਦੇ ਆ ਉਹਨੂੰ, ਵੈਸੇ ਆਇਓਵਾ ਦੀ ਉਹ ਹੈਗੀ ਸਿਟੀ, ਮੋਲੀਨ ਸਿਟੀ ਦੇ ਵਿੱਚ ਉੱਥੇ ਗੁਰਦੁਆਰਾ ਸਾਹਿਬ ਆ, ਅਤੇ ਉਹਦੇ ਲਾਗੇ ਹੀ ਜਿਹੜਾ ਹੈਗਾ ਸ਼ਮਸ਼ਾਨ ਘਾਟ, ਉੱਥੇ ਉਹਨਾਂ ਦਾ 11 ਤੋਂ 1 ਵਜੇ ਤੱਕ 22 ਤਰੀਕ ਨੂੰ ਸੈਟਰਡੇ ਵਾਲੇ ਦਿਨ ਉੱਥੇ ਸੰਸਕਾਰ ਕੀਤਾ ਜਾ ਰਿਹਾ। ਉਦੋਂ ਬਾਅਦ ਨਾਲ ਲੱਗਦੇ ਗੁਰਦੁਆਰਾ ਸਾਹਿਬ ਦੇ ਵਿੱਚ ਉੱਥੇ ਉਹਨਾਂ ਦੀ ਜੋ ਵੀ ਆਪਣੀ ਅਰਦਾਸ ਬੇਨਤੀ ਹੈਗੀ ਉਹਨਾਂ ਦੀ ਅੰਤਿਮ ਰੂਹ ਲਈ, ਉਦੋਂ ਉੱਥੇ ਉਹਨਾਂ ਦਾ ਭੋਗ ਪੈਣਾ ਹੈਗਾ ਇਸ ਗੱਲ ਦਾ। ਭਾਈ ਸਾਹਿਬ, ਉਹਨਾਂ ਦੇ ਕਿੰਨੇ ਬੱਚੇ ਸੀ? 3 ਬੱਚੇ ਸੀਗੇ ਜੀ, ਵੱਡੀਆਂ 2 ਬੇਟੀਆਂ ਅਤੇ ਛੋਟਾ ਬੇਟਾ ਹੈਗਾ। ਵੱਡੀ ਬੇਟੀ ਆ ਜਿਹੜੀ ਉਹ ਨੇਵੀ 'ਚ ਅਫੀਸਰ ਹੈਗੀ, ਅਤੇ ਛੋਟੇ ਦੋਨੇ ਯੂਨੀਵਰਸਿਟੀ ਪੜ੍ਹਦੇ ਨੇ। ਭੈਣ ਸਰਵਰਿੰਦਰ ਕੌਰ ਜਿਹੜੇ ਇਸ ਸੰਘਰਸ਼ ਦੇ ਨਾਲ ਸਾਡੇ ਨਾਲ ਪੂਰੀ ਉਹ ਗੱਲਬਾਤ ਕਰਦੇ ਸੀ, ਸਾਨੂੰ ਪੂਰਾ ਉਹ ਦੱਸਦੇ ਹੁੰਦੇ ਸੀ, ਅਤੇ ਜਦੋਂ ਸਾਨੂੰ ਇਸ ਮਦਭਾਗੀ ਘਟਨਾ ਦਾ ਪਤਾ ਲੱਗਾ, ਸਾਨੂੰ ਇਸ
ਗੱਲ ਦਾ ਬਹੁਤ ਜ਼ਿਆਦਾ ਦੁੱਖ ਹੈ। ਪੂਰੀ ਦੁਨੀਆ ਵਿੱਚ ਇਸ ਜੋ ਮਦਭਾਗੀ ਘਟਨਾ ਹੋਈ, ਸੰਗਤਾਂ ਨੇ ਪੂਰਾ ਦੁੱਖ ਮਨਾਇਆ ਅਤੇ ਇਸ ਵਕਤ ਜਿਹੜੀ ਹੈ ਪੂਰੀ ਦੁਨੀਆ ਦੀ ਸੰਗਤ ਜਿਹੜੀ ਹੈ ਇਸ ਸੰਘਰਸ਼ ਨਾਲ ਜੁੜੀ ਹੋਈ ਹੈ। ਭਾਈ ਸਾਹਿਬ, ਹੋਰ ਤੁਸੀਂ ਕੀ ਕਹਿਣਾ ਚਾਹੁੰਦੇ? ਬਸ ਜੀ, ਹੁਣ ਕੁਛ ਨਹੀਂ ਸੋਚਦਾ ਹੈਗਾ, ਬਸ ਇਹੀ ਹੈਗਾ ਵੀ ਬਾਪੂ ਜੀ ਆਪਦੇ ਮਿੱਥੇ ਟੀਚੇ ਮੁਤਾਬਕ ਆਪਦਾ ਸਫ਼ਰ ਤੈਅ ਕਰੀ ਜਾ ਰਹੇ ਨੇ। ਉਹਨਾਂ ਦਾ ਇਹੀ ਸੁਨੇਹਾ ਬਈ ਜਾਂ ਬੰਦੀ ਬਾਹਰ ਆਉਣਗੇ ਜਾਂ ਬਾਪੂ ਜੀ ਆਖਰੀ ਸਵਾਸ ਤੱਕ ਲੜਾਈ ਲੜਨਗੇ। ਅਤੇ ਬਾਪੂ ਜੀ ਦੇ ਕਹਿਣ ਮੁਤਾਬਕ ਇਹ ਜੋ ਵੀ ਪਰਿਵਾਰ ਨੂੰ ਮੈਸੇਜ ਦਿੱਤਾ ਗਿਆ ਉਹ ਇਹਨੂੰ ਕਬੂਲਦੇ ਨੇ ਜੀ। ਭੈਣ ਸਰਵਰਿੰਦਰ ਕੌਰ ਜੀ, ਇੱਥੇ ਬਾਪੂ ਜੀ ਦੇ ਕਿੰਨੀ ਤਰੀਕ ਨੂੰ ਇੱਥੇ ਵਾਪਸ ਆ ਰਹੇ ਸੀ? ਉਹ ਆਪਦੀ ਟਿਕਟ ਹੀ ਖਰੀਦ ਰਹੇ ਸੀਗੇ ਜੀ, ਦੋ ਹੁਣ ਤੱਕ ਉਹਨਾਂ ਨੇ ਆ ਜਾਣਾ ਸੀ ਜਾਂ ਅੱਜ ਕੱਲ੍ਹ ਦੇ ਇਸ ਦਿਨ 'ਚ ਉਹਨਾਂ ਨੇ ਇੱਥੇ ਵਾਪਸ ਪਹੁੰਚਣਾ ਸੀਗਾ। ਭਾਈ ਸਾਹਿਬ, ਤੁਸੀਂ ਸਿੱਖਾਂ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਬੈਠੇ ਹਾਂ ਬਾਪੂ ਸੂਰ ਸਿੰਘ ਖਾਲਸਾ ਜੀ ਦੇ ਕੋਲ, ਜਿੱਥੇ ਕਿ ਵੱਖਰੇ ਵੱਖਰੇ ਇਲਾਕਿਆਂ ਤੋਂ, ਵੱਖਰੇ ਏਰੀਆ ਤੋਂ ਜੋ ਸੰਗਤਾਂ ਬਾਪੂ ਸੂਰ ਸਿੰਘ ਖਾਲਸਾ ਜੀ ਦੇ ਕੋਲ, ਜੋ 17 ਤਰੀਕ ਦੀ ਮਦਭਾਗੀ ਘਟਨਾ ਵਾਪਰੀ, ਭਾਈ ਸਤਵਿੰਦਰ ਸਿੰਘ ਜੀ ਨੂੰ ਸ਼ਿਕਾਗੋ ਅਮੈਰੀਕਾ ਦੇ ਵਿੱਚ ਜੋ ਉਹਨਾਂ ਦਾ ਕਤਲ ਕਰਤਾ ਗਿਆ, ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਅਤੇ ਸੰਗਤਾਂ ਜਿਹੜੀਆਂ ਹਨ ਉਹ ਬਾਪੂ ਜੀ ਦੇ ਕੋਲ ਇਸ ਵਕਤ ਅਫਸੋਸ ਕਰਨ ਆ ਰਹੀਆਂ ਹਨ। ਉਹਨਾਂ ਦੇ ਨਾਲ ਮੈਂ ਗੱਲਬਾਤ ਕਰੂੰਗਾ। ਸਭ ਤੋਂ ਪਹਿਲਾਂ ਫਤਿਹ ਬੁਲਾਉਂਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਜੋ 17 ਤਰੀਕ ਨੂੰ ਸ਼ਿਕਾਗੋ ਵਿੱਚ ਅਮੈਰੀਕਾ ਵਿੱਚ ਜੋ ਮਦਭਾਗੀ ਘਟਨਾ ਵਾਪਰੀ, ਤੁਸੀਂ ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ? ਭਾਅ ਜੀ, ਬਹੁਤ ਹੀ ਮੰਦਭਾਗੀ ਘਟਨਾ ਹੈ। 17 ਤਰੀਕ ਨੂੰ ਜਿਹੜੀ ਘਟਨਾ ਵਾਪਰੀ ਹੈ, 18 ਤਰੀਕ ਨੂੰ ਸਾਨੂੰ ਪਹਿਰੇਦਾਰ ਅਖਬਾਰ ਤੋਂ ਪਤਾ ਚੱਲਿਆ, ਅਸੀਂ ਪੜ੍ਹੀ। ਮੈਂ ਪਾਸ ਵਾਲੇ ਪਿੰਡ ਤੋਂ ਹਾਂ, ਪਹਿਲਾਂ ਵੀ ਬਾਪੂ ਨੂੰ ਕਈ ਵਾਰ ਮੈਂ ਮਿਲ ਕੇ ਗਿਆ। ਜੋ ਬਾਪੂ ਜੀ ਹੁਣੀ ਜਿਨ੍ਹਾਂ ਦਾ ਸੰਘਰਸ਼ ਜਿਹੜਾ ਬੜੀ ਚੜ੍ਹਦੀ ਕਲਾ ਵੱਲ ਜਾ ਰਿਹਾ ਅਤੇ ਬੜੀ ਨੇਕ ਦਿਲੀ ਨਾਲ ਆਪਣਾ ਵਚਨ ਵੀ ਨਿਭਾ ਰਹੇ ਨੇ, ਪਰ ਕਈ ਵਾਰ ਸੰਘਰਸ਼ ਕਰਦੇ ਹੋਏ ਜਿਵੇਂ ਦੇਸ਼ ਭਗਤਾਂ ਨੂੰ ਕਠਿਨਾਈਆਂ ਆਉਣੀਆਂ, ਸਮਾਜ ਸੇਵਕਾਂ ਨੂੰ ਆਉਣੀਆਂ ਅਤੇ ਸਰਕਾਰੀ ਏਜੰਸੀਆਂ ਜਾਂ ਹੋਰ ਰਾਹਾਂ ਦੇ ਵਿੱਚ ਔਕੜਾਂ ਖੜ੍ਹੀਆਂ ਕਰਦੀਆਂ, ਚਲੋ ਉਹ ਸਾਰਿਆਂ ਦਾ ਜ਼ੋਰ ਲੱਗਦਾ। ਪਰ ਇਹ ਘਟਨਾ ਜਿਹੜੀ ਹੋਈ ਹੈ, ਜਿਸ ਵੇਲੇ ਸੁਣੀ ਪੜ੍ਹੀ ਅਖਬਾਰ ਤੋਂ, ਪਹਿਰੇਦਾਰ ਤੋਂ, ਪਰ ਪਹਿਰੇਦਾਰ ਦੇ ਵੀ ਬੜੇ ਬੜੇ ਧੰਨਵਾਦੀ ਆ ਜਿਹਨੇ ਸਾਰਿਆਂ ਤੱਕ ਖਬਰ ਪਹੁੰਚਾਉਂਦੇ ਆ, ਅਤੇ ਦਿਲ ਬਲੁੰਦਰਿਆ ਗਿਆ। ਬੜੀ ਦਿਲ ਦੇ ਅੰਦਰ ਇਹੋ ਜਿਹਾ ਅਫਸੋਸ ਜਾਗੇ, ਬੜੇ ਆਪਣੇ ਆਪ ਨੂੰ ਲਾਹਨਤਾਂ ਪਾਈਆਂ ਵੀ ਕੀ ਦੇਖੋ ਹੋ ਰਿਹਾ। ਇਸ ਬਹੁਤ ਹੀ ਜ਼ਿਆਦਾ ਇਸ ਨੂੰ ਪੜ੍ਹ ਕੇ ਸਾਨੂੰ ਧੱਕਾ ਲੱਗਾ, ਬਹੁਤ ਹੀ ਦੁੱਖ ਹੋਇਆ। ਜੋ ਅਸੀਂ ਅੱਜ ਬਾਪੂ ਸੂਰਤ ਸਿੰਘ ਅਤੇ ਵੀਰ ਰਵਿੰਦਰ ਸਿੰਘ ਗੋਗੀ ਉਹਨਾਂ ਦੇ ਕੋਲ ਇਸ ਦੁੱਖ ਨੂੰ ਸਾਂਝਾ ਕਰਨ ਲਈ ਇਕੱਤਰ ਹੋਏ ਹਾਂ। ਬਾਪੂ ਜੀ ਦਾ ਜੋ ਸੰਘਰਸ਼ ਹੈ 7 ਮਹੀਨੇ ਤੋਂ ਉੱਪਰ ਹੋ ਗਿਆ, 7 ਮਹੀਨੇ 17-18 ਦਿਨ ਜੋ ਬਾਪੂ ਜੀ ਨੂੰ ਭੁੱਖਿਆ ਹੋ ਗਏ ਹਨ, ਅਤੇ ਤਿੰਨ ਚਾਰ ਵਾਰ ਜੋ ਇਹਨਾਂ ਨੂੰ ਚੁੱਕ ਕੇ ਹੋਸਪਿਟਲ ਖੜਿਆ ਗਿਆ ਪੁਲਿਸ ਪ੍ਰਸ਼ਾਸਨ ਵੱਲੋਂ, ਅਤੇ ਬਾਪੂ ਜੀ ਦੇ ਸੰਘਰਸ਼ ਨੂੰ ਇਹਨਾਂ ਨੇ ਜਿਹੜਾ ਹੈਗਾ ਖਤਮ ਕਰਨ ਵਾਸਤੇ ਹਰ ਇੱਕ ਤਰ੍ਹਾਂ ਦਾ ਜਿਹੜਾ ਉਹ ਜ਼ੋਰ ਲਾਇਆ। ਤੁਸੀਂ ਬਾਪੂ ਜੀ ਦੇ ਸੰਘਰਸ਼ ਬਾਰੇ ਇਹ ਕੀ ਕਹਿਣਾ ਚਾਹੁੰਦੇ? ਦੇਖੋ, ਜੋ ਬਾਪੂ ਜੀ ਦਾ ਸੰਘਰਸ਼ ਹੈ ਬੜਾ ਸ਼ਾਂਤਮਈ ਸੰਘਰਸ਼ ਹੈ, ਕਦੇ ਕਿਸੇ ਦੇ ਨਾਲ, ਸਾਰੇ ਹੋਰ ਵੀ ਜੋ ਸੰਗਤਾਂ ਆਉਣੀਆਂ ਅਸੀਂ ਵੀ ਆਈਦਾ ਅਤੇ ਸਾਰਿਆਂ ਨੂੰ ਅਪੀਲ ਕਰੀਦੀ ਪਈ ਹੈ ਸ਼ਾਂਤਮਈ ਰਹਿ ਕੇ ਸੰਘਰਸ਼ ਚਲਾਉਣਾ ਅਤੇ ਸ਼ਾਂਤਮਈ ਰੱਖਣੀ ਹੈ। ਪਰ ਸਰਕਾਰ ਦਾ ਵੀ ਪੂਰਾ ਟੁੱਲ ਲੱਗਾ ਹੋਇਆ ਵੀ ਕਿਸੇ ਨਾ ਕਿਸੇ ਤਰ੍ਹਾਂ ਇਸ ਸੰਘਰਸ਼ ਨੂੰ ਲਾਂਬੂ ਲਾਇਆ ਜਾਵੇ, ਭੜਕਾਇਆ ਜਾਵੇ ਲੋਕਾਂ ਤਾਈਂ। ਪਰ ਚਲੋ, ਉਸ ਵਾਹਿਗੁਰੂ ਦੀ ਵੀ ਕਿਰਪਾ, ਬੜੀ ਅਪਾਰ ਕਿਰਪਾ ਵਾਹਿਗੁਰੂ ਦੀ, ਸੰਗਤ ਇਸ ਚਾਲ ਨੂੰ ਸਮਝਦੀ ਹੈ ਔਰ ਬੜਾ ਸਾਥ ਦੇ ਰਹੀ ਹੈ। ਪੁਲਿਸ ਨੇ ਵੀ ਤਰ੍ਹਾਂ ਤਰ੍ਹਾਂ ਦੇ ਹੱਥਕੰਡੇ ਵਰਤੇ, ਪੂਰੇ ਏਰੀਏ ਦੇ ਨੂੰ ਘੇਰਿਆ ਹੋਇਆ ਕਰਦੀ ਹੈ, ਪੂਰਾ ਐਡਰੈਸ ਨੋਟ ਕਰਦੀ ਆ। ਅਤੇ ਹੋਰ ਭਾਈ ਸਾਹਿਬ, ਤੁਸੀਂ ਘਰਾਂ ਵਿੱਚ ਵੀ ਤਕਲੀਫ ਆਉਂਦੀ ਹੈ, ਘਰਾਂ 'ਚ ਵੀ ਜਾ ਕੇ ਪੁੱਛ ਗਿੱਛ ਕਰਦੀ ਹੈ ਪੁਲਿਸ ਕਈ ਵਾਰੀ, ਜਦੋਂ ਉਹਨਾਂ ਨੂੰ ਪਤਾ ਲੱਗਦਾ ਉੱਪਰ ਤੱਕ ਪੁਲਿਸ ਵਾਲੇ ਜਿਹੜੇ ਆ ਘਰਾਂ ਤੱਕ ਵੀ ਪਹੁੰਚ ਕਰਦੇ ਆ ਵੀ ਇਹ ਜੋ ਸਿੰਘ ਉੱਥੇ ਜਾਂਦੇ ਆ ਇਹਨਾਂ ਨੂੰ ਰੋਕਿਆ ਜਾਵੇ ਕਿਸੇ ਨਾ ਕਿਸੇ ਤਰ੍ਹਾਂ। ਅਤੇ ਇਹ ਜੋ ਹੋ ਰਿਹਾ ਇਹ ਗੁਰੂ ਸਾਹਿਬ ਦੇ ਟਾਈਮ ਤੋਂ ਹੀ ਹੋ ਰਿਹਾ, ਇਹ ਜਦੋਂ ਵੀ ਕੋਈ ਸਿੱਖ ਸੰਘਰਸ਼ ਚੱਲਿਆ ਅਤੇ ਇਹਨਾਂ ਨੂੰ ਬੁਰੀ ਤਰ੍ਹਾਂ ਜਿਹੜਾ ਹੈ ਉਹ ਦਬਾਇਆ ਗਿਆ। ਇਹ ਜਦੋਂ ਬੰਦਾ ਸਿੰਘ ਬਹਾਦਰ ਨੇ ਆਪਣੀ ਸਰਹੰਦ ਫਤਿਹ ਕੀਤੀ, ਉਸ ਤੋਂ ਬਾਅਦ 'ਚ ਉਹਨਾਂ ਦੇ ਬੱਚੇ ਦੇ ਟੋਟੇ ਕਰਕੇ ਉਹਨਾਂ ਦੇ
ਮੂੰਹ 'ਚ ਪਾਏ ਗਏ। ਇਸ ਤਰ੍ਹਾਂ ਦੇ ਸਿੱਖਾਂ ਨੂੰ ਜਿਹੜੇ ਤਸੀਹੇ ਦਿੱਤੇ ਗਏ, ਜੋ ਇਸੇ ਤਰ੍ਹਾਂ ਬਦਸਤੂਰ ਜੋ ਜਾਰੀ ਹੈ। ਹੋਰ ਭਾਈ ਸਾਹਿਬ, ਤੁਸੀਂ ਜੋ ਬਾਪੂ ਦੇ ਸੰਘਰਸ਼ ਬਾਰੇ ਕੀ ਕਹਿਣਾ ਚਾਹੋਗੇ? ਸੰਘਰਸ਼ ਬਾਰੇ ਤਾਂ ਮੈਂ ਤਾਂ ਇਹੀ ਕਹੂੰਗਾ ਜੀ, ਦੇਖੋ ਜਿੰਨਾ ਵੀ ਅੱਜ ਤੱਕ ਸਿੱਖ ਕੌਮ 'ਤੇ ਜਿੰਨਾ ਤਸ਼ੱਦਦ ਹੋਇਆ, ਸਿੱਖ ਕੌਮ ਉਦੋਂ ਜ਼ਿਆਦਾ ਜਿੰਨੇ ਆਪਾਂ ਜਿਵੇਂ ਇੱਕ ਗੇਂਦ ਨੂੰ ਧਰਤੀ 'ਤੇ ਮਾਰੀਏ, ਜਿੰਨੀ ਜ਼ੋਰ ਨਾਲ ਮਾਰਾਂਗੇ ਉਹ ਉੱਨੀ ਜ਼ਿਆਦਾ ਅਸਮਾਨ ਵੱਲ ਨੂੰ ਉੱਛਲਦੀ ਹੈ। ਇਸੇ ਤਰ੍ਹਾਂ ਗੁਰੂ ਸਾਹਿਬ ਦੀ ਪੂਰੀ ਥਾਪਨਾ ਇਸ ਕੌਮ ਦੇ ਉੱਤੇ, ਜਿੰਨਾ ਇਹ 'ਤੇ ਜ਼ਿਆਦਾ ਤਸ਼ੱਦਦ ਹੋਏਗਾ ਮੇਰੇ ਖਿਆਲ ਨਾਲ ਇਹ ਉੱਨੀ ਜ਼ਿਆਦਾ ਪ੍ਰਫੁੱਲਿਤ ਹੋਏਗੀ। ਜਿੰਨਾ ਵੀ ਕੋਈ ਇਸ ਨੂੰ ਜ਼ਿਆਦਾ ਦਬਾਉਣ ਦੀ ਕੋਸ਼ਿਸ਼ ਕਰੇਗਾ, ਇਹ ਕੌਮ ਉਦੋਂ ਦੁੱਗਣੀ ਚੌਗਣੀ ਉੱਠ ਕੇ ਖੜੀ ਹੋਈ। ਜਿਵੇਂ ਮੰਨੂ ਦੇ ਵਕਤ ਵੀ ਹੋਇਆ ਸੀ, ਮੰਨੂ ਨੇ ਪੂਰਾ ਆਪਣਾ ਜ਼ੋਰ ਲਾਇਆ ਪਰ ਮੰਨੂ ਦੀ ਕੋਈ ਪੇਸ਼ ਨਹੀਂ ਗਈ। ਉਸ ਤੋਂ ਬਾਅਦ ਵੀ ਤੁਸੀਂ ਦੇਖਦੇ ਹਾਂ ਅੱਜ ਵੀ ਸਿੱਖੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਵਿੱਚ ਜਾ ਰਹੀ। ਬੀਬੀਆਂ ਦੇ ਵਿੱਚ ਟੋਟੇ ਬੱਚਿਆਂ ਦੇ ਕਰਕੇ ਗਲਾਂ 'ਚ ਹਾਰ ਪਾਏ ਗਏ। ਹਾਂਜੀ, ਉਹ ਵੀ ਉਦੋਂ ਵੀ ਇਹੀ ਸਿੱਖ ਕੌਮ ਨੂੰ, ਗੁਰਸਿੱਖ ਨੂੰ ਪੂਰੀ ਤਰ੍ਹਾਂ ਖਤਮ ਕਰਨ ਲਈ ਸੋਚਿਆ ਗਿਆ ਸੀ। ਅੱਜ ਤੱਕ ਜਿੰਨੀਆਂ ਮਤਲਬ ਜੋ ਵੀ ਕੌਮਾਂ ਆਈਆਂ, ਜੋ ਵੀ ਆਇਆ, ਉਹਨਾਂ ਨੇ ਸਿੱਖ ਕੌਮ ਦੇ ਸੰਘਰਸ਼ਾਂ ਨੂੰ ਤਕਰੀਬਨ ਦਬਾਉਣ ਦੀ ਕੋਸ਼ਿਸ਼ ਕੀਤੀ। ਅਤੇ ਸਿੱਖ ਕੌਮ ਗੁਰੂ ਦਾ, ਗੁਰੂ ਦਾ ਸਿੱਖ ਹੈ ਜੋ ਇਹਦਾ ਹਮੇਸ਼ਾ ਫਰਜ਼ ਬਣਦਾ ਹੈ, ਇਹ ਆਪਣਾ ਫਰਜ਼ ਨਿਭਾਉਂਦਾ ਹੈ, ਕਿਉਂਕਿ ਸੱਚ ਲਈ ਉਹ ਆਵਾਜ਼ ਉਠਾਉਂਦਾ ਰਿਹਾ। ਗੁਰਸਿੱਖ ਹਮੇਸ਼ਾ ਸੱਚ 'ਤੇ ਖੜ੍ਹਾ ਰਹੇਗਾ ਅਤੇ ਸੱਚ 'ਤੇ ਪਹਿਰਾ ਦਿੰਦਾ ਰਹੇ। ਭਾਈ ਸਾਹਿਬ, ਜਦੋਂ ਤੁਸੀਂ ਇਸ ਬਾਪੂ ਜੀ ਦੇ ਕੋਲ ਆਏ, ਤੁਹਾਨੂੰ ਰਸਤੇ 'ਚ ਕਿਸੇ ਨੇ ਪਰੇਸ਼ਾਨ ਕੀਤਾ? ਤੁਹਾਨੂੰ ਕੋਈ ਪੁੱਛਿਆ ਕਿਸੇ ਨੇ, ਪੁਲਿਸ ਵਾਲੇ ਨੇ? ਹਾਂ ਜੀ ਬਿਲਕੁਲ, ਬਾਪੂ ਜੀ ਹੁਣਾਂ ਦੇ ਜਦੋਂ ਪਿੰਡ ਨੂੰ ਆਪਾਂ ਉਹ ਰੋਡ ਤੋਂ ਬੁੜੀਦਾ, ਬਿਲਕੁਲ ਉੱਥੇ ਨਾਕਾ ਲੱਗਾ ਹੋਇਆ, ਇੱਕੋ ਦੂਰੇ ਆਣ ਕੇ ਫਾਟਕਾਂ 'ਤੇ ਵੀ ਨਾਕਾ ਲੱਗਾ ਹੋਇਆ। ਪਹਿਲਾਂ ਜਿਹੜੇ ਪਹਿਲੇ ਨਾਕੇ ਦੇ ਉੱਤੇ ਸਾਨੂੰ ਰੋਕਿਆ ਗਿਆ, ਰੋਕ ਕੇ ਚੰਗੀ ਤਰ੍ਹਾਂ ਉੱਥੇ ਪੁੱਛਗਿੱਛ ਕੀਤੀ ਗਈ, ਸਾਰਿਆਂ ਦਾ ਐਡਰੈਸ ਲਿਆ ਗਿਆ, ਨੰਬਰ ਫੋਨ ਨੰਬਰ ਲਏ ਗਏ ਆ, ਅਤੇ ਫਿਰ ਉਸ ਤੋਂ ਬਾਅਦ ਸਾਨੂੰ ਆਉਣ ਦੀ ਆਗਿਆ ਦਿੱਤੀ। ਅਸੀਂ ਉਹਨਾਂ ਨੂੰ ਦੱਸਿਆ ਕਿ ਅਸੀਂ ਦੁੱਖ ਸਾਂਝਾ ਕਰਨ ਜਾ ਰਹੇ ਹਾਂ ਬਾਪੂ ਜੀ ਹੁਣਾਂ ਦੇ ਨਾਲ, ਵੀਰ ਜੀ ਹੁਣਾਂ ਦੇ ਨਾਲ, ਗੋਗੀ ਹੁਣਾਂ ਦੇ ਨਾਲ, ਅਤੇ ਫਿਰ ਸਾਨੂੰ ਉਹਨਾਂ ਨੇ ਆਉਣ ਦੀ ਆਗਿਆ ਦਿੱਤੀ। ਭਾਈ ਸਾਹਿਬ, ਤੁਸੀਂ ਸਿੱਖ ਚੈਨਲ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਜੋ ਭਾਈ ਸਾਹਿਬ ਭਾਈ ਸਤਵਿੰਦਰ ਸਿੰਘ ਭੋਲਾ, ਜਿਨ੍ਹਾਂ ਨੇ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਦੇ ਸਮੇਂ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਪ੍ਰਧਾਨ ਆਲ ਇੰਡੀਆ ਸਿੱਖ ਸਟੂਡੈਂਟਸ ਫੈਡਰੇਸ਼ਨ, ਉਹਨਾਂ ਦੇ ਨਾਲ ਅਤੇ ਉਹਨਾਂ ਤੋਂ ਬਾਅਦ ਰਹਿ ਕੇ ਇਸ ਜਥੇਬੰਦੀ ਦੀ ਬਹੁਤ ਵੱਡੀ ਸੇਵਾ ਕੀਤੀ, ਜੋ ਉਹਨਾਂ ਦਾ ਅਮੈਰੀਕਾ ਦੇ ਵਿਖੇ ਇਹ ਦਰਦਨਾਕ ਬੜੀ ਅਫਸੋਸਜਨਕ ਘਟਨਾ ਵਾਪਰੀ ਹੈ, ਉਸ ਲਈ ਹਰ ਸਿੱਖ ਦਾ ਹਿਰਦਾ ਬੜਾ ਦੁਖੀ ਹੈ ਔਰ ਹਰ ਸਿੱਖ ਦੇ ਮਨ ਦੇ ਵਿੱਚ ਇਸ ਘਟਨਾ ਦਾ ਬੜਾ ਗਹਿਰਾ ਸਦਮਾ, ਔਰ ਅਸੀਂ ਸਮੁੱਚੇ ਰੂਪ ਦੇ ਵਿੱਚ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ, ਭਾਈ ਤੇਜਵੰਤ ਸਿੰਘ ਜੀ ਗਰੇਵਾਲ, ਭਾਈ ਸਾਹਿਬ ਭਾਈ ਜੈਬ ਸਿੰਘ ਜੀ ਬਿਆਸੀ, ਸਰਦਾਰ ਪ੍ਰਿਤਪਾਲ ਸਿੰਘ ਜੀ ਪ੍ਰਧਾਨ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਲੁਧਿਆਣਾ, ਅਸੀਂ ਸਾਰੇ ਉਸ ਘਟਨਾ ਦੇ ਬਾਰੇ ਬਜ਼ੁਰਗਾਂ ਦੇ ਨਾਲ ਜਥੇਬੰਦੀ ਵੱਲੋਂ ਅਫਸੋਸ ਜ਼ਾਹਰ ਕਰਨ ਵਾਸਤੇ ਹਾਜ਼ਰ ਹੋਏ ਹਾਂ, ਕਿਉਂਕਿ ਇਸ ਘਟਨਾ ਦਾ ਇਸ ਸਮੇਂ ਬੰਦੀ ਸਿੱਖ ਰਿਹਾਈਆਂ ਦੇ ਮਸਲੇ ਦੇ ਉੱਤੇ ਜੋ ਉਹ ਸਿੰਘ ਦੀ ਕੁਰਬਾਨੀ ਹੋਈ ਆ, ਉਸ ਨਾਲ ਬਹੁਤ ਵੱਡਾ ਅਸਰ ਪਿਆ। ਇਸ ਲਈ ਅਸੀਂ ਸਮੁੱਚੇ ਤੌਰ 'ਤੇ ਇਸ ਘਟਨਾ ਦੀ ਨਿਰਪੱਖ ਜਾਂਚ, ਕਿਉਂਕਿ ਹਰ ਸਿੱਖ ਦੇ ਮਨ ਦੇ ਵਿੱਚ ਇਸ ਘਟਨਾ ਦਾ ਬੜਾ ਗਹਿਰਾ ਦੁੱਖ ਹੈ, ਭਾਵੇਂ ਕੋਈ ਦੇਸ਼ ਵਿੱਚ ਹੈ ਜਾਂ ਵਿਦੇਸ਼ਾਂ ਵਿੱਚ ਹੈ, ਜਿੱਥੇ ਵੀ ਬੈਠੇ ਹੈ। ਅਮੈਰੀਕਾ ਦੀ ਸਰਕਾਰ ਨੂੰ ਅਸੀਂ ਇਹ ਅਪੀਲ ਕਰਨੀ ਚਾਹੁੰਦੇ ਹਾਂ ਕਿ ਇਸ ਘਟਨਾ ਦੀ ਪੂਰੀ ਬਰੀਕੀ ਦੇ ਨਾਲ ਔਰ ਪੂਰੀ ਪੜਤਾਲ ਕਰਕੇ ਇਸ ਦੀ ਅਸਲੀਅਤ ਬਿਲਕੁਲ ਸਾਡੇ ਸਾਹਮਣੇ ਲਿਆਂਦੀ ਜਾਏ, ਕਿਉਂਕਿ ਅਮੈਰੀਕਾ ਇੱਕ ਇਨਸਾਫ ਪਸੰਦ ਮੁਲਕ ਹੈ। ਉਸ ਮੁਲਕ ਦੇ ਵਿੱਚ ਜੋ ਇਹ ਘਟਨਾ ਵਾਪਰੀ ਹੈ ਔਰ ਕਿਸ ਵੱਲੋਂ ਇਹ ਕਾਰਾ ਕੀਤਾ ਗਿਆ ਜਾਂ ਕਿਹੜੀ ਸਾਜਿਸ਼ ਤਹਿਤ ਇਹ ਘਟਨਾ ਕੀਤੀ ਗਈ ਹੈ, ਉਸ ਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਤਾਂ ਕਿ ਸਮੁੱਚੀਆਂ ਸਿੱਖ ਸੰਗਤਾਂ ਨੂੰ ਪਤਾ ਲੱਗ ਸਕੇ। ਮੈਂ ਅੱਜ ਇਸ ਮਸਲੇ ਤੇ ਆਇਆ, ਮੈਂ ਇਹਦੇ ਬਾਰੇ ਗੱਲ ਕਰਨੀ ਚਾਹੁੰਦਾ। ਜਿਹੜੀ ਬੰਦੀ ਸਿੰਘਾਂ ਦੀ ਗੱਲ, ਅਸੀਂ 6 ਜੂਨ ਨੂੰ ਵੀ ਮਹਿਤੇ ਮਹਾਂਪੁਰਖਾਂ ਦੇ ਸ਼ਹੀਦੀ ਸਮਾਗਮ ਦੇ ਵਿੱਚ ਲੱਖਾਂ ਦੇ ਇਕੱਠ ਵਿੱਚ ਮਤਾ ਪਾਸ ਕੀਤਾ, ਔਰ ਉਸ ਤੋਂ ਪਹਿਲਾਂ ਵੀ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਲਈ ਥਾਂ ਥਾਂ ਆਵਾਜ਼ ਉਠਾਈ ਹੈ,
और जो बजुर्ग सरदार सूरत सिंह जी खालसा ये संघर्ष कर रहे हैं, यह समुचे बंदी संघां की रिहाई लई इन्हां दी बहुत वड्डी कुरबानी है और इस कुरबानी की बदौलती इन्हां दे संघर्ष की बदौलती भाई सर भाई दविंदर सिंह जी भुल्लर और भाई गुरदीप सिंह जी खेड़ा जिहड़े ओह सिंघ पंजाब दे विच आए है। इसलिए असी समुचे रूप दे विच चाहुंदे हां कि जिन्हें भी बंदी सिंह है भावें वह सेंटर की सरकार है भावें पंजाब की सरकार है बिना देरी तो उन्हां दी रिहाई की जाए। मैं कहता जी मैं तुहानू जिन्ना कहना सी कहता बस। वाहिगुरू जी का खालसा वाहिगुरू जी की फतेह। परसों की जो हृदयविद घटना वापरी है USA विच शिकागो विखे भाई सतविंदर सिंह जी भुल्ला जिहड़े बहुत ही होनहार नौजवान फैडरेशन दे विच लम्मा समा उन्होंने सेवा की है और बाद विच भी जदों भाई हरमिंदर सिंह संधु भाई मनजीत सिंह जोधपुर जेल से गए उदों भी उन्होंने विशेष तौर पर जी प्रजनियां बनाई उहदे विच भी वह मैंबर नामजद किए गए सन और बड़ी सूझता दे नाल बड़े वधिया बुलारे सूझवान वधिया स्पीकर सन और इन्हां दे बारे जो दमदमी टकसाल दे मुखी सरकार जो बाबा जी ने दस्या कि जो अमेरिका दे विच उन्हां दा मर्डर होया है उसकी शाह जो नंगी होनी चाहीदी आ और बड़ी बरीकी दे नाल डूंघाई दे नाल और बड़ी जल्दी ये जिहड़ी जांच जिहड़ी प्रगट कर देनी चाहीदी आ भी इह साजिश किसदी आ किसने उहदा कतल कीता है क्योंकि देश विदेशों दे विच बड़ी तीव्रता दे नाल सिखां नूं जिस गल दा दर्द भी आ और अड़ीक भी आ कि इह घिनौनाकार आ किसदा है असलीयत दुनिया दे सामने आउणी चाहीदी आ। सो अज असीं समुचे रूप विच भाई सतविंदर सिंह भोला दे कतल दा दुख मनाउण लई जथेदार सूर सिंह जी पास पहुँचे हाँ। सो सानूं खुद भी उसका पूरा सदमा है कि जिस तरह के होनहार नौजवान का जिस समय ते कतल किया गया ये कोई साजिश की कड़ी है और वो कड़ी सामने आनी चाहिए। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਵੀਰ ਕੌਰ ਹੈ। ਅਸੀਂ ਨਿਊਯਾਰਕ ਅਮੈਰੀਕਾ ਤੋਂ ਆਏ ਹਾਂ ਜੀ ਬਾਪੂ ਜੀ ਦੇ ਸਪੈਸ਼ਲ ਦਰਸ਼ਨ ਕਰਨ ਵਾਸਤੇ। ਮੇਰੇ ਬੱਚੇ ਹਮੇਸ਼ਾ ਅਸੀਂ ਪੋਸਟਾਂ ਦੇਖਦੇ ਹਾਂ ਜੀ। ਅਸੀਂ ਬਾਪੂ ਜੀ ਦੇ ਹਮੇਸ਼ਾ ਸੰਘਰਸ਼ ਦੇ ਨਾਲ ਹੈ। ਬਾਕੀ ਸਾਨੂੰ ਇੱਥੇ ਆ ਕੇ ਬਾਪੂ ਜੀ ਦੇ ਰਿਸ਼ਤੇਦਾਰ ਹੈ ਜਿਹੜੇ ਉਹਨਾਂ ਦੀ ਬਾਰੇ ਬਹੁਤ ਪਤਾ ਲੱਗਿਆ ਸਾਨੂੰ ਬਹੁਤ ਹੀ ਦੁੱਖ ਹੋਇਆ। ਸਮੇਂ ਦੀਆਂ ਸਰਕਾਰਾਂ ਨੂੰ ਮੇਰੇ ਵੱਲੋਂ ਮੇਰੇ ਬੱਚਿਆਂ ਮੇਰੇ ਪਰਿਵਾਰ ਵੱਲੋਂ ਉਹਨਾਂ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਕੋਈ ਸਿੱਟਾ ਕੱਢਣ ਅਤੇ ਜਿਹੜੀ ਅਮੈਰੀਕਾ ਦੀ ਪੁਲਿਸ ਹੈ ਜਾਂ ਜੋ ਵੀ ਉਹਨਾਂ ਦਾ ਹੈਗਾ ਸਾਰੇ ਮਤਲਬ ਕਿ ਰਲ ਮਿਲ ਕੇ ਸਾਰੇ ਉਹ ਸਿੱਟੇ ਤੱਕ ਪਹੁੰਚਣਾ ਚਾਹੀਦਾ। ਉਹਨਾਂ ਨੇ ਜਿਨ੍ਹਾਂ ਨੇ ਵੀ ਕੀਤਾ ਬਹੁਤ ਹੀ ਮਾੜਾ ਕੀਤਾ। ਸਮੇਂ ਦੀਆਂ ਸਰਕਾਰਾਂ ਬਾਦਲ ਸਰਕਾਰ ਸਾਰਿਆਂ ਨੂੰ ਮੇਰੀ ਬੇਨਤੀ ਹੈ ਮੇਰੇ ਵੱਲੋਂ ਮੇਰੇ ਬੱਚਿਆਂ ਵੱਲੋਂ ਕਿ ਬਾਪੂ ਜੀ ਦੇ ਸੰਘਰਸ਼ ਦੇ ਵਿੱਚ ਸਾਥ ਦੇਣ। ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਵਾਸਤੇ ਬਾਪੂ ਜੀ ਬੈਠੇ ਆ ਉਹ ਆਪਣੇ ਵਾਸਤੇ ਨਹੀਂ ਬੈਠੇ ਉਹ ਸਾਰੇ ਮਤਲਬ ਸਿੱਖ ਕੌਮ ਦੇ ਵਿੱਚ ਬੈਠੇ ਆ ਸਿੱਖ ਕੌਮ ਦੇ ਭਲੇ ਵਾਸਤੇ ਬੈਠੇ ਆ। ਉਹਨਾਂ ਨੂੰ ਵੀ ਆਪਣੇ ਬੱਚਿਆਂ ਆਪਣੇ ਪਰਿਵਾਰਾਂ ਦੇ ਨਾਲ ਰਹਿਣ ਦਾ ਉਹਨਾਂ ਨੂੰ ਮਤਲਬ ਉਹਨਾਂ ਨੂੰ ਰਹਿਣ ਦਾ ਹੱਕ ਹੈ ਅਤੇ ਉਹਨਾਂ ਦੀ ਜੇ ਬੇਨਤੀ ਆ ਪ੍ਰਵਾਨ ਕਰਕੇ ਅਸੀਂ ਬੇਨਤੀ ਕਰ ਸਕਦੇ ਹਾਂ। ਅਤੇ ਮੇਰੇ ਵੱਲੋਂ ਇਹ ਹੀ ਬੇਨਤੀ ਹੈ ਕਿ ਸਰਕਾਰਾਂ ਜਿਹੜੀਆਂ ਬਾਪੂ ਜੀ ਦਾ ਸਾਥ ਦੇਣ ਅਤੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਕੁਛ ਕਰਨ ਅਤੇ ਜ਼ਰੂਰ ਕਰਨਾ ਚਾਹੀਦਾ ਇਹਨਾਂ ਨੂੰ। ਹਾਂਜੀ ਮੈਨੂੰ ਬਹੁਤ ਹੀ ਦੁੱਖ ਹੋਇਆ ਮਤਲਬ ਕਿ ਪਿੰਡਾਂ ਦੇ ਵਿੱਚ ਜਿਹਦੇ ਨਾਲ ਵੀ ਮੈਂ ਤਕਰੀਬਨ ਗੱਲ ਕੀਤੀ ਹੈ ਮਤਲਬ ਉਹਨਾਂ ਨੂੰ ਸੰਘਰਸ਼ ਬਾਰੇ ਬਾਪੂ ਜੀ ਬਾਰੇ ਬਹੁਤ ਘੱਟ ਪਤਾ ਸਾਡੇ ਵੱਲੇ ਪਰ ਮੈਨੂੰ ਅਤੇ ਮੇਰੇ ਬੱਚਿਆਂ ਨੂੰ ਮੈਂ ਹਮੇਸ਼ਾ ਆਪਣੇ ਬੱਚਿਆਂ ਨੂੰ ਸਿੱਖ ਧਰਮ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦੀ ਹਾਂ। ਜਿਹੜੇ ਮੇਰੇ ਸਾਥੀ ਮੇਰੀਆਂ ਸਹੇਲੀਆਂ ਜਾਂ ਮੇਰੇ ਉਹਨਾਂ ਦੇ ਪਰਿਵਾਰ ਹੈ ਅਸੀਂ ਸਾਰੇ ਹਮੇਸ਼ਾ ਹੀ ਬਾਪੂ ਜੀ ਦੇ ਨਾਲ ਹੈ ਅਤੇ ਮੈਨੂੰ ਇੱਥੇ ਦੀ ਸੰਗਤ ਨੂੰ ਵੀ ਜ਼ਰੂਰ ਅਪੀਲ ਕਰਦੀ ਹਾਂ ਕਿ ਆਪਣੇ ਬੱਚਿਆਂ ਨੂੰ ਸੰਘਰਸ਼ ਬਾਰੇ ਦੱਸਣ। ਹਮੇਸ਼ਾ ਜਿਹੜੀ ਸਿੱਖ ਕੌਮ ਹੈ ਹਮੇਸ਼ਾ ਸੰਘਰਸ਼ਾਂ ਦੇ ਵਿੱਚੋਂ ਨਿਕਲਦੀ ਰਹੀ ਹੈ ਅਤੇ ਪਰ ਹਮੇਸ਼ਾ ਜਿੱਤੀ ਰਹੀ ਹੈ। ਇਸ ਕਰਕੇ ਸਾਨੂੰ ਬਾਪੂ ਜੀ ਦੇ ਨਾਲ ਰਹਿਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਚੰਡੀਗੜ੍ਹ ਤੋਂ ਸੰਗਤ ਸਮੇਤ ਬਾਪੂ ਸੂਰ ਸਿੰਘ ਦੀ
सेवा दे विच आए हाँ, आ के हालात देखी है। 4-5 महीने बाद USA तो मैं आया, आ के हालात देखी है। बापू जी की बड़ी हालत नाजुक है और जो भी समा बीत रहा है सिंघां दी रिहाई वास्ते जो संघर्ष चल रहा है उहदे पिछे सानू सारिआं नूं रल मिल के जुटना चाहीदा, एकजुट होना चाहीदा। मैं बाहर भी देख के आया, बहुत ही संगत बहुते लोग बापू सूर सिंह की हमायत में खड़े ने और दिन रात बापू वास्ते अरदासां कर रहे ने, इन्हों की चढ़ती कला वास्ते अरदास कर रहे ने। हुण इत्थे आके भी मैं देखिया कि बहुत ज़्यादा संगत बहुत ज़्यादा पब्लिक अंदरों इस गलों परेशान है कि बापू सूर सिंह के संघर्ष का मुल अजे तक सरकारां नहीं पा रही। इस करके साडे वल्लों जां मेरे संगियां साथियों वल्लों संगतां वल्लों यही पुरजोर अपील है कि सरकारां अगे कि वह बापू दे इस संघर्ष वास्ते जरूर कुछ ना कुछ चिंतित होण। जो भी सिंघां दी रिहाई वास्ते कीता जा रहा है उस दे उत्ते जल्दी अमल करके, क्योंकि पब्लिक तां ही नाल लगती है जे अज दे संघर्ष नूं समझिया जावे। ये पब्लिक दा संगत दा पंथ दा एक मसला है, ये मसला सरकारां हल कर सकदियां, इस करके ये मसला जरूर हल करना चाहिए। असी हर तरह करके बापू जी की सेवा विच हाजिर हाँ। जिहड़ा भाणा बापू जी के रिश्तेदारी विच शिकागो वरत्या बहुत मंदभागा है, उहदा भी बहुत दुख सारे पंथ नूं हो रहा है, बार सारे संगियां साथियों नूं हो रहा है। और इस तरह की कार्रवाई नहीं होनी चाहिए जिहो जी शिकागो दे विच बापू दे रिश्तेदारी दे उत्ते होई आ। तो इस करके असी पुरजोर अपील करते हाँ सूबा सरकार नूं भी सेंटर सरकार नूं भी कि जिन्नी जल्दी हो सकता इस संघर्ष बारे जरूर चिंतित होण ते मसला हल करन। ये कर सकते हो, ये तुहाडे हाथ विच है। वाहिगुरु जी का खालसा वाहिगुरु जी की फतह। असी अगे भी आए सी जदों बापू जी नूं सिविल होस्पिटल दे विच गवर्नमेंट वल्लों जबरी चुक के इन्हां नूं एडमिट करवाया गया, जिहदा कि बापू जी वल्लों सख्त विरोध किया गया। असी उदों भी लगातार 8 दिन इत्थे लुधियाणे दे विच रह के ते बापू जी नाल हस्पताल दे विच मिलदे जुलदे रहे। उदों भी प्रशासन दा रवैया कोई बाला चंगा नहीं सी। असी हुण भी प्रशासन नूं सरकार नूं ये अपील करदे हैं, इत्थों दे लुधियाणे दे प्रशासन राहीं सरकार नूं ये अपील करदे हैं कि उहनां नूं सरकार नूं असलीयत तो जाणू करवाउणा चाहीदा। असलीयत यह है कि बापू जी का जिहड़ा संघर्ष है वह एक अहम मोड़ ते पहुँच चुका है, तो अहम मोड़ ते सिख कौम नूं ठल्ली खड़ा है, तो सिख कौम दे जिहड़ा सबर दा बन्न है वह भी लगभग टुट्टण किनारे है। सो सारे आपां जिहड़े इत्थे संगत आउंदी आ भावें उह फतेह बुलाउण आउंदी, पर घरां दे विच बैठे सिखां दे भी मनां दे विच रोस आ। असीं भावें अज 1.5-2 महीने बाद दुबारा बापू जी कोल आए हैं पर रोस सारियां संगतां दे विच बहुत भारी पाया जा रहा है। इस करके सरकारां नूं समें रहिंदे बंदी सिंघां दी रिहाई कर देनी चाहीदी है, तो बापू जी का जिहड़ा संघर्ष है उहनूं चढ़दी कला दे नाल जिहड़ा बापू जी दीआं जिहड़ीआं मंगां उहनां नूं मनदे होए ते संघर्ष नूं जिहड़ा है वो चढ़ती कला के नाल सरकार नूं मंग उन्हां दीआं मंगां मन के ते उन्हां दा जिहड़ा इह भुख हड़ताल तड़वाउणी चाहीदी। इह इक इनवैसटीगेशन का विषय है, सरकार का अमेरिकन सरकार का इनवैसटीगेशन का विषय है, तो जिथों तक शक की सूई है वो अपनी सारयां दी इधर जानदी है, पर उन्हां तिकर यह जायज़ नहीं जिन्ना चिकर अमेरिका दीआं मनियां होईआं FBI वर्गीआं एजेंसीआं जिहड़ीआं मनियां होईआं एजेंसीआं वो इनवैसटीगेशन कर रही हैं। सिट्टे जेडे है वह निकले आने बाहर, क्योंकि अमेरिका दिया जिहड़ीआं एजेंसीज है वह किसी के अधीन काम नहीं कर दियां, उस तंत्र काम कर दियां। सो जो भी कोई किसी की इनवॉल्वमेंट होगी वो उन्होंने जग जार हो जानी है। ये एजेंसियां ने जिहड़ीआं उत्थों दीआं इनवैसटीगेशन एजेंसियां वो आपे सच सामने लिया के ही रहणगीआं। इहदे बारे बापू जी नूं जो धमकी दे के गए सी, कौन दे के गए सी, की गलबात सी, इहदे बारे तां बापू जी ही दस सकते बेहतर तां, पर जे धमकी दित्ती सी कोई थ्रैट कीता सी ते उहदे थ्रू जे कोई ये कार्रवाई हुई है तां ये बड़ी मंदभागी है और असी इस गल दी तिखे शब्दां दे विच निंदा करदे हां और विरोध जताउने आपणा।